ਇਹਨੇ ਤੰਗ ਉਹ ਕੀਤਾ ਅੱਜ ਵੈਸੇ ਹਨਾ ਬਾਕੀ ਸਕੂਲੋਂ ਆ ਗਿਆ ਚਲਾ ਜਾ ਵੀ ਦੁਬਈ ਦੇ ਵਿੱਚ ਪਾਸਪੋਰਟ ਰੀਨਿਊ ਕਰਨ ਲਈ ਕੀ ਲੱਗਦਾ ਅੱਜ ਥੋੜ੍ਹਾ ਜਿਹਾ ਬਿਜੀ ਆਪਣਾ ਦਿਨ ਅੱਜ ਜਾ ਰਹੇ ਹਾਂ ਬੱਚਿਆਂ ਦੇ ਪਾਸਪੋਰਟ ਰੀਨਿਊ ਕਰਾਉਣ ਦੁਬਈ ਦੇ ਵਿੱਚ ਵੈਲਕਮ ਆ ਜੀ ਤੁਹਾਡਾ ਸਾਡੇ ਚੈਨਲ ਦੇ ਉੱਤੇ ਨਾਮ ਹੈਗਾ ਡੂਬਰੋ ਵਲੋਗ ਸਬਜ਼ੀ ਮੰਡੀ ਵਾਲਾ ਦੁਬਈ ਦੀ ਸਬਜ਼ੀ ਮੰਡੀ ਵਲੋਗ ਅਪਲੋਡ ਕਰਤਾ ਉਹਨੂੰ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਠੀਕ ਹੈ ਜੀ ਅਤੇ ਹੁਣ ਜਿਵੇਂ ਤੁਹਾਨੂੰ ਦੱਸਿਆ ਦੋਨੇ ਬੱਚੇ ਗਏ ਸਕੂਲ ਇੱਕ ਜ਼ਾਕੀ ਆਜੂਗਾ 11:30 ਅਤੇ ਆਫੂ ਨੂੰ ਜਾ ਕੇ ਸਕੂਲੋਂ ਪਿੱਕ ਕਰਨਾ ਕਿਉਂਕਿ ਆਪਣੇ ਕੋਲ ਟਾਈਮ ਜਿਹੜਾ ਇੱਥੋਂ ਦਾ BLS ਵਾਲੇ ਹੁੰਦੇ ਉਹ ਤਾਂ ਕਿਹੜੇ ਹੁੰਦੇ ਆ BLS ਜਿਹੜੀ ਕੰਪਨੀ ਸਰਵਿਸ ਪ੍ਰੋਵਾਈਡ ਕਰਦੀ ਆ ਪਾਸਪੋਰਟ ਰੀਨਿਊ ਕਰਨ ਦੀ ਹੈ ਨਾ ਸਾਰਾ ਕੁਛ ਅਤੇ ਉਹਨਾਂ ਕੋਲ ਆਪਾਂ ਅਪੁਆਇੰਟਮੈਂਟ ਸ਼ਡਿਊਲ ਕੀਤੀ ਆ 2:20 ਦੀ ਉਦੋਂ ਪਹਿਲਾਂ ਆਪਾਂ ਉੱਥੇ ਪਹੁੰਚਣਾ ਅਤੇ ਆਫੂ ਦੇ ਸਕੂਲ ਵੀ ਆਪਾਂ ਉਹਦੀਆਂ ਕੁਛ ਬੁੱਕਸ ਵਗੈਰਾ ਹੈ ਨਾ ਕਰਨੀਆਂ ਲੈਣੀਆਂ ਨੇ ਸਾਰਾ ਕੁਛ ਨਾਲ ਨਾਲ ਚੱਲੂ ਅੱਜ ਅਤੇ ਤੁਸੀਂ ਵੀ ਨਾਲ ਨਾਲ ਰਹੋ ਮਿਲਦੇ ਹਾਂ ਸਮਾਨ ਰੱਖ ਲਿਆ ਆਪਾਂ ਗੱਡੀ ਦੇ ਵਿੱਚ ਜ਼ਾਕੇ ਦੀ ਮਾਂ ਉਹਨੂੰ ਪਿੱਕ ਕਰਨ ਚਲੀ ਗਈ ਆ ਬੱਸ ਆਉਣ ਵਾਲੀ ਹੋਣੀ ਆ ਮੈਂ ਗੱਡੀ ਲੈ ਕੇ ਪਹੁੰਚਣਾ ਗੇਟ ਦੇ ਮੂਹਰੇ ਤੁਹਾਨੂੰ ਮਿਲਦੇ ਹਾਂ ਗੱਡੀ ਦੇ ਵਿੱਚ ਆਨ ਦਾ ਵੇ ਟੂ ਆਫੂ ਸਕੂਲ ਉੱਥੋਂ ਆਫੂ ਨੂੰ ਪਿੱਕ ਕਰਨਾ ਵਾ ਛੁੱਟੀ ਕਰਾ ਕੇ ਰਾਜੀ ਨਹੀਂ ਆਪਾਂ ਨੇ ਜਵਾਕਾਂ ਦੀ ਲਓ ਵੀ ਮਿੱਤਰੋ ਸਮਾਨ ਆਪਾਂ ਰੱਖਤਾ ਅਤੇ ਹੁਣ ਤੁਹਾਨੂੰ ਮਿਲਦੇ ਆਉਣ ਦਾ ਵੇ ਗੱਡੀ ਚਲਾ ਕੇ ਨਾਲੇ ਗੱਲਾਂ ਕਰਦੇ ਹਾਂ ਨਾਲੇ ਵਲੋਗ ਬਣਾਉਂਦੇ ਹਾਂ ਉੱਥੇ ਪਹੁੰਚ ਕੇ ਫਿਰ ਤੁਹਾਨੂੰ ਪਾਸਪੋਰਟ ਦਾ ਆਫਿਸ ਦਿਖਾਉਂਦੇ ਹਾਂ ਵੀ ਦੁਬਈ ਦੇ ਵਿੱਚ ਪਾਸਪੋਰਟ ਰੀਨਿਊ ਕਰਨ ਲਈ ਕੀ ਲੱਗਦਾ ਕਿਹੜੇ ਕਿਹੜੇ ਡਾਕੂਮੈਂਟ ਰੀਨਿਊ ਕਰਨਾ ਇੰਨੀ ਕੋਈ ਵੱਡੀ ਗੱਲ ਨਹੀਂ ਹੈਗੀ ਗੱਡੀ ਸਟਾਰਟ ਕਰ ਲਈ ਆਪਾਂ ਸਮਝ ਗੱਲ ਨੂੰ ਸੁਣੀਏ ਸਾਊਂਡ ਥੋੜ੍ਹਾ ਜਿਹਾ ਵਧੀਆ ਜਿਹਾ ਘੈਂਟ ਵਾਲਾ ਜਿਹਨੂੰ ਸੁਣ ਕੇ ਸਕੂਨ ਮਿਲਦਾ ਹੋਵੇ ਮੱਛਰ ਨਾ ਵੜ ਜੇ ਗੱਡੀ 'ਚ ਮੱਛਰ ਬਹੁਤ ਹੋ ਗਿਆ ਦੁਬਈ ਦੇ ਵਿੱਚ ਮੋਸਕੀਟੋਸ ਇਹ ਆਫਟਰ ਮੀਂਹ ਹੋਇਆ ਇਹ ਸਾਰਾ ਕੁਛ ਅਤੇ ਜਵਾਕਾਂ ਲਈ ਬਹੁਤ ਜ਼ਿਆਦਾ ਡੇਂਜਰ ਆ ਇੱਥੇ ਤਾਂ ਮੱਛਰ ਹੋਰ ਹੀ ਕਾਇੰਡ ਆਫ ਬਰੀਡ ਜੀ ਆ ਲੜਦਾ ਤਾਂ ਬੰਦਾ ਬਿਮਾਰ ਹੀ ਹੁੰਦਾ ਵਾ ਸੋ ਇਸ ਕਰਕੇ ਆਪਦੇ ਆਪ ਨੂੰ ਵੀ ਅਤੇ ਆਪਦੇ ਬੱਚਿਆਂ ਨੂੰ ਵੀ ਵਧੀਆ ਸਾਫ਼ ਸੁਥਰੇ ਤੰਦਰੁਸਤ ਰੱਖੋ ਆਹ ਗੱਡੀ 'ਚ ਵੜ ਗਿਆ ਮੱਛਰ ਇੱਕ ਅਤੇ ਆਪਾਂ ਤਾਂ ਵੈਸੇ ਦੇਸੀ ਹਾਂ ਅਤੇ ਆਪਾਂ ਨੂੰ ਕੁਛ ਨਹੀਂ ਹੁੰਦਾ ਆਪਾਂ ਤਾਂ ਮੱਛਰਾਂ 'ਚ ਹੀ ਰਹਿੰਦੇ ਹਾਂ ਭੈਣ 'ਚ ਉੱਥੇ ਜਦੋਂ ਗਰਮੀਆਂ 'ਚ ਲਾਈਟ ਚੱਲੀ ਜਾਂਦੀ ਸੀਗੀ ਅਤੇ ਮੱਛਰ ਮੱਛਰ ਹੀ ਹੁੰਦੇ ਸੀਗੇ ਠੀਕ ਆ ਆਉਂਦਾ ਬਈ ਸਲੀਮ ਅੱਜ ਹੈ ਨਹੀਂ ਆਪਣੇ ਕੋਲ ਉਹ ਗਿਆ ਹੋਇਆ ਆਪਦੇ ਕੰਮ ਧੰਦਿਆਂ 'ਤੇ ਸ਼ਾਮ ਨੂੰ ਆਉਣ ਵਾਲਾ ਹੀ ਆ ਉਹ ਕਹਿੰਦੇ ਨਹੀਂ ਹੁਣ 11:30 ਹੋਇਆ 3-4 ਵਜੇ ਆਉਣਾ ਉਹਨੇ ਅਤੇ ਜਦ ਨੂੰ ਮਿਲਦਾ ਅਸੀਂ ਸਾਡੀ ਵਾਪਸੀ ਹੋਣੀ ਆ ਘਰ ਦੀ ਅਤੇ ਉਹਨੇ ਵੀ ਆ ਜਾਣਾ ਫਿਰ ਉਹਨੂੰ ਵੀ ਆਪਾਂ ਲੈਂਦੇ ਹਾਂ ਵਲੌਗ ਦੇ ਵਿੱਚ ਬਬਾਸ 11:30 ਦਾ ਟਾਈਮ ਆ ਅਤੇ ਧੁੱਪ ਪੂਰੀ ਸਿਖਰ 'ਤੇ ਆ ਗਰਮ ਗਰਮੀ ਆ ਕੰਮ ਬਾਹਰ ਆਪਾਂ ਤਾਂ ਅੰਦਰ ਰਹਿੰਦੇ ਹਾਂ ਪਤਾ ਹੀ ਲੱਗਦਾ ਵੀ ਕਿੰਨੀ ਕੁ ਗਰਮੀ ਆ ਕਿੰਨਾ ਕੁ ਟੈਂਪਰੇਚਰ ਆ ਜ਼ਾਕੀ ਆਉਣ ਵਾਲਾ ਹੋਣਾ ਗੱਡੀ ਮੈਂ ਲਾਉਣੀ ਆ ਉਹ ਆ ਗਿਆ ਜ਼ਾਕੀ ਸਕੂਲੋਂ ਆ ਗਿਆ ਚਲਾ ਜਾ ਫਿਰ ਚੱਲੀਏ ਆਪੂ ਦੇ ਸਕੂਲ ਪਾਸਪੋਰਟ ਰੀਨਿਊ ਕਰਨ ਚਲਾ ਜਾ ਫਿਰ ਜਾਕੂ ਚੱਲੀਏ ਆਪਾਂ ਬਈ ਜ਼ਾਕੀ ਆ ਗਿਆ ਸਕੂਲ ਤੋਂ ਆਉਂਦੇ ਸਾਰ ਪਾਣੀ
ਹੁਣ ਰਹੂ ਵਾਪਸ ਉਹ ਸੇਮ ਦੋਨੇ ਭੈਣ ਭਰਾ ਇੱਕ ਸਕੂਲ 'ਚ ਪੜ੍ਹਦੇ ਆ, ਲੇਕਿਨ ਪਹਿਲਾਂ ਜਲਦੀ ਆ ਜਾਂਦਾ ਤਾਂ ਕਰਕੇ ਇਹਨੂੰ ਆਪਾਂ ਪਿੱਕ ਕੀਤਾ। ਹੁਣ ਜਾ ਕੇ ਆਖਰੀ ਛੁੱਟੀ ਹੋਣੀ 2:20 ਤੇ ਜਦੋਂ 12:30 12:30 ਉਹਦੀ ਛੁੱਟੀ ਨੇ, ਉਸ ਤੋਂ ਪਹਿਲਾਂ ਪਹਿਲਾਂ ਅਸੀਂ ਪਹੁੰਚਦੇ ਹਾਂ ਉਹਦਾ ਸਕੂਲ। ਸਹੀ ਹੈ ਬਾਬਾ, ਮਿਲਦੇ ਹਾਂ ਫਿਰ ਸਕੂਲ ਜਾ ਕੇ। ਲਓ ਵੀ ਮਿੱਤਰੋ ਹੈ ਡੇਲੀ ਰੂਟੀਨ, ਗੱਡੀ ਨੂੰ ਫੀਡ ਕਰਵਾ ਲਈਏ ਥੋੜ੍ਹਾ ਜਿਹਾ। ਪੈਟਰੋਲ ਪੰਪ 'ਤੇ ਆਪਾਂ ਆ ਗਏ ਹਾਂ ਅਤੇ ਪੈਟਰੋਲ ਪਵਾ ਕੇ ਫਿਰ ਆਪਾਂ ਚੱਲਦੇ ਹਾਂ ਸਕੂਲ 'ਚ, ਟਾਈਮ ਥੋੜ੍ਹਾ ਰਹਿ ਗਿਆ। ਲਓ ਵੀ ਆਪਣਾ ਦੂਜਾ ਵੀ ਸ਼ੈਤਾਨ ਹਾਜ਼ਰ ਆ ਗੱਡੀ ਦੇ ਵਿੱਚ। ਗੁੱਡ, ਓਏ ਪਾਣੀ ਪੀ ਲਿਆ ਪਤਾ? ਗੁੱਡ, ਚੱਲੀਏ ਫਿਰ ਜਾਕੇ। ਹੁਣ ਆਪਣਾ ਨੈਕਸਟ ਸਟੇਸ਼ਨ ਹੈਗਾ ਵਲੌਗਿੰਗ, ਪਾਸਪੋਰਟ ਰੀਨਿਊ ਕਰਾਉਣੇ ਆ ਜ਼ਾਕੀ ਦਾ ਤੇ ਆਪ ਦਾ। ਟਿਕਟ ਆਊਗਾ ਫਿਰ ਇੰਡੀਆ ਜਾਵਾਂਗੇ, ਫਿਰ ਇੰਡੀਆ ਜਾਵਾਂਗੇ ਹੈ, ਤੇ ਤੁਹਾਨੂੰ ਮਿਲਦੇ ਹੁਣ BLS ਆਫਿਸ। ਸਾਕੀ ਕੀ ਫੇਸ ਕਰ ਰਹੇ ਆਪਾਂ? ਪਾਰਕਿੰਗ ਬੈਂਕ ਸਾਡੇ ਸਾਹਮਣੇ ਆ, ਆਹਾ ਬਿਲਡਿੰਗ ਆ ਉਹਦੇ ਸਾਹਮਣੇ ਆ ਗਿਆ, ਲੇਕਿਨ ਪਾਰਕਿੰਗ ਸਾਨੂੰ ਲੱਭਦਿਆਂ ਨੂੰ ਹੋ ਗਿਆ 15-20 ਮਿੰਟ, ਜਾਮ ਵੀ ਲੱਗ ਗਿਆ ਤੇ ਪਾਰਕਿੰਗ ਲੱਭਦਿਆਂ ਨੂੰ ਹੋ ਗਿਆ ਸਾਨੂੰ 15-20 ਮਿੰਟ। ਮੈਨੂੰ ਨਹੀਂ ਲੱਗਦਾ ਹਲੇ ਪਾਰਕਿੰਗ ਮਿਲੀ, ਉੱਧਰ ਜਾ ਕੇ ਲਾਉਣੀ ਪੈਣੀ, ਵਾਕਿੰਗ ਕਰਕੇ ਆਉਣਾ ਪੈਣਾ ਥੋੜ੍ਹਾ ਜਿਹਾ। ਮੈਂ ਤਾਂ ਤੁਹਾਡੇ ਸ਼ੀਸ਼ ਬਿਲਡਿੰਗ ਦੇ ਸਾਹਮਣੇ ਮਿਲ ਜਾਂਦੀ ਤਾਂ ਜਵਾਕਾਂ ਨੂੰ ਥੋੜ੍ਹਾ ਈਜ਼ੀ ਹੋ ਜਾਂਦਾ। ਦੁਬਈ ਟ੍ਰੈਫਿਕ ਕੂੜਾ ਨਾਤਾ। ਚਲੋ ਜੀ ਮਿਲਦੇ ਹਾਂ ਫਿਰ ਬੈਂਕ ਦੇ ਵਿੱਚ ਜਾ ਕੇ। ਹਲੇ ਬੈਂਕ ਦੀ ਅਪੁਆਇੰਟਮੈਂਟ ਹੈਗੀ ਆਪਣੀ, ਨਹੀਂ ਬੈਂਕ ਦੀ ਹੈਗੀ, BLS ਦੀ ਅਪੁਆਇੰਟਮੈਂਟ ਹੈਗੀ 2:20 ਤੇ 5 ਮਿੰਟ ਪਹਿਲਾਂ ਜਾਣਾ, ਗੱਡੀ 'ਚ ਵੇਟ ਕਰਨਾ ਪੈਣਾ। ਟਾਈਮ ਹੋ ਗਿਆ 1:23, ਘੰਟਾ ਪਿਆ ਫੁੱਲ ਬੜਾ ਫੁੱਲ, ਵੈਸੇ ਪਹਿਲਾਂ ਆਉਣਾ ਚੰਗਾ ਵੀ ਰਹਿੰਦਾ ਹੁੰਦਾ। ਚਲੋ ਮਿਲਦੇ ਹਾਂ ਫਿਰ, ਬਾਹਰਲਾ ਮਾਹੌਲ ਦੇਖ ਲਓ। ਕਿੱਥੇ ਜਾ ਰਿਹਾ ਆਪੂ? ਤੇਰੀ ਅਪੁਆਇੰਟਮੈਂਟ ਫੋਟੋ ਹੋਣੀ ਹੈ ਤੇਰੀ, ਫਿਰ ਰੀਨਿਊ ਹੋਣਾ ਵਾ ਫਿਰ। ਅੱਛਾ ਕਿਹੜੇ ਕਿਹੜੇ ਡਾਕੂਮੈਂਟ ਲੱਗ ਰਹੇ ਤੇਰੇ ਪਾਸਪੋਰਟ ਰੀਨਿਊ ਨਾਲ? ਯੂ ਹੈਵ ਐਨੀ ਆਈਡੀਆ? ਨਥਿੰਗ ਅਬਾਊਟ ਦਿਸ, ਆਈ ਡੋਨਟ ਨੋ ਸੋ ਮਚ। ਓਕੇ ਜ਼ਾਕੀ ਤੇ ਉਹਦੀ ਮਾਂ ਚਲੇ ਅੱਗੇ, ਮੈਂ ਤੇ ਆਪੂ ਹੈਗੇ ਹਾਂ ਅਸੀਂ ਪਿੱਛੇ, ਕਿਉਂਕਿ ਅਸੀਂ ਪਾਉਣੀ ਸੀ ਪਾਰਕਿੰਗ। ਓਕੇ ਤੇ ਬਿਲਡਿੰਗ ਸ਼ਾਇਦ ਵੀਡੀਓ ਨਾ ਬਣਾਉਣ ਦੇਣ, ਟਰਾਈ ਕਰਾਂਗੇ ਠੀਕ ਹੈ। ਬਾਕੀ ਕੀ ਡਾਕੂਮੈਂਟ ਨਾਲ ਲੱਗਣਗੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕੀ ਪ੍ਰੋਸੀਜਰ ਹੋਊਗਾ। ਕਿਉਂ ਆਹੋ ਬਾਬਾਸ, ਕੀ ਕਰਨਾ? ਕ੍ਰੋਸ ਕਰਨਾ ਰੋਡ ਆਪਾਂ ਡਿਸਟਰੀਅਨ।
ਕਿੱਥੇ ਆ ਗਿਆ ਤੂੰ? ਬੈਂਕ ਨਹੀਂ ਆਈ, ਦਿਸ ਇਜ਼ ਦਾ BLS BLS ਪ੍ਰੈਸ ਹੈ। ਪੇਂਟਿੰਗ ਕਿੰਨੀ ਹੈ, ਵਧੀਆ ਨਾ? ਆਪਾਂ ਲੈ ਕੇ ਚੱਲੀਏ ਹਾਊਸ ਐਜ ਜੀ ਪੇਂਟਿੰਗ। ਹੁਣ ਆਪਾਂ ਕਿੱਥੇ ਬੈਠੇ ਹਾਂ? BLS। ਓਕੇ ਵੀ ਮਿੱਤਰੋ, BLS ਦੇ ਆਫਿਸ 'ਚ ਹੀ ਬੈਠੇ ਹਾਂ, ਜ਼ਿਆਦਾ ਵੀਡੀਓ ਬਣਾ ਨਹੀਂ ਸਕਦੇ ਅਤੇ ਵੇਟਿੰਗ ਦੇ ਵਿੱਚ ਹੈਗੇ ਅਸੀਂ, ਹੈ ਨਾ? ਅਤੇ ਸਾਡਾ ਨੰਬਰ ਆਉਣ ਵਾਲਾ ਹੀ ਹੈ, ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਦੇ ਹਾਂ। ਪਾਸਪੋਰਟ ਡਿਪੋਜ਼ਿਟ ਕਰਤੇ ਆ ਆਖੂ ਦਾ ਅਤੇ ਜਾਕੂ ਦਾ, ਪਾਸਪੋਰਟ ਡਿਪੋਜ਼ਿਟ ਕਰਤਾ ਅਤੇ ਆਈ ਥਿੰਕ 15-20 ਮਿੰਟ ਦਾ ਪ੍ਰੋਸੈਸ ਆ। ਉਸ ਤੋਂ ਬਾਅਦ ਮੇਰਾ ਪਾਸਪੋਰਟ ਵੀ, ਇਹਨਾਂ ਦੀ ਮਦਰ ਦਾ ਪਾਸਪੋਰਟ। ਜਦ ਕਿਉਂ ਤੁਹਾਡਾ ਨਹੀਂ ਹੋਣਾ ਸੀ? ਹਾਂ, ਮੈਂ ਤੁਹਾਡਾ ਫਾਦਰ ਨਹੀਂ ਹੈਗਾ। ਵਿਦਆਊਟ ਮੀ ਹਾਊ ਕੈਨ ਪੋਸੀਬਲ? ਤੁਹਾਡੇ ਪਾਸਪੋਰਟ ਕਿਉਂ ਨਹੀਂ ਕਰਾਉਣਾ? ਨਾ ਕਰਾਇਆ ਨਹੀਂ ਸੀਗਾ ਉਦੋਂ। ਦੈਟ ਇਜ਼ ਨੈਕਸਟ ਈਅਰ 26 ਆਈ ਬਿਲੀਵ 27। ਜ਼ਾਕੀ ਆ ਜਾ ਬੇਟਾ, ਉਹ ਜ਼ਾਕੀ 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 ਸਕਿਉਰਟੀ ਲੈ ਫੜ ਕੇ ਆ ਜਾ, ਆ ਜਾ ਜ਼ਾਕੀ। ਬੜਾ ਤੰਗ ਕੀਤਾ, ਕਲਿੱਪ ਦੇਖ ਲਿਓ, ਜਵਾਕਾਂ ਨੂੰ ਕੰਟਰੋਲ ਕਰਨਾ ਬਹੁਤ ਔਖਾ ਵਾ। ਹੁਣ ਮੈਂ ਹਾਈਡ ਐਂਡ ਸੀ ਖੇਡਣ ਲੱਗਿਆ ਹਾਂ, ਉੱਧਰ ਆਫਿਸ ਆ, ਹਾਈਡ ਐਂਡ ਸੀ ਖੇਡਣ ਲੱਗਿਆ ਹਾਂ, ਉੱਥੇ ਲੈਟ ਗਿਆ ਫਲੋਰ ਦੇ ਉੱਤੇ। ਬੜਾ ਔਖਾ ਉਹ ਮਾਮਾ ਕੰਮ, ਫਿਰ ਜਨਤਾ ਦੇਖਦੀ ਹੈ ਸਾਰੀ, ਇੱਥੇ ਸੱਪ ਵਾਂਗੂ ਮਿਲ ਲਿਆ ਪੂਰਾ। ਚਲੋ ਦੇਖਦੇ ਹਾਂ ਹੁਣ ਲੱਭ ਸਕਦਾ ਕਿ ਨਹੀਂ, ਉੱਥੇ ਲੱਭਣ ਆਉਣਾ। ਹਾਈਡ ਐਂਡ ਸੀਕ ਉਹ ਜਵਾਕਾਂ ਵਾਲੇ ਪੰਗੇ ਕਰਨੇ ਪੈਂਦੇ ਹੁਣ, ਜਿੰਨੇ ਚਿਕਰ ਸਾਡਾ ਨੰਬਰ ਨਹੀਂ ਆਉਂਦਾ। ਖੇਡ ਰਹੇ ਹਾਈਡ ਐਂਡ ਸੀਕ, ਕਿਉਂ ਪਾਸਪੋਰਟ ਨਹੀਂ? ਇਹਦੀ ਫੋਟੋ ਹੋ ਗਈ ਕਿਉਂ ਜ਼ਾਕੀ? ਫੋਟੋ ਹੋ ਗਈ ਨਾ ਜ਼ਾਕੀ, ਮੈਂ ਇੱਥੇ ਲੁਕਿਆ ਹੋਇਆ ਸੀਗਾ। ਆ BLS ਵਾਲਿਆਂ ਦਾ ਆਫਿਸ, ਜ਼ਾਕੀ ਕੀ ਕਿੱਥੇ ਫਿਰਦਾ? ਰੈਂਡਮ ਵਾਟ, ਰੈਂਡਮ ਇਜ਼ ਦਾ ਬੈਸਟ ਪਲੇਸ ਐਵਰ। You do not even try this place. How can you know if it's... We try it a lot. Oh, well. Lobby, Zaki, where are we sitting? We are going to have a shower, right? Yes. I think that's the time of the night. Let's go. At night, we have a shower. We have a road. It's a little warm air. But the option is cut. It's a lot of pockets. So, what do you think? What do you think? ਜਦੋਂ ਸ਼ਾਵਰ ਮਾ ਆਉਂਦਾ ਫਿਰ ਤੁਹਾਨੂੰ ਦਿਖਾਉਂਦੇ ਆ। ਜ਼ਾਕੀ ਕੀ ਕਰਦਾ? ਲੋਰੀ ਦੇਖਦਾ, ਸਾਈਕਲ ਦੇਖਦਾ। ਸਾਈਕਲ ਦੇਖਦਾ, ਬਾਈਕ ਦੇਖਦਾ, ਇੱਥੇ ਬੈਠਾ ਉਧਰ ਨੂੰ ਮੂੰਹ ਕਰਕੇ, ਸਾਰੇ ਅਸੀਂ ਇੱਧਰ ਨੂੰ ਬੈਠੇ ਆ ਤੇ ਆਪ ਉਧਰ ਬੈਠਾ। ਕਿਉਂ ਜ਼ਾਕੀ? ਥਾ ਥਾ ਹਮ ਦੇਖੋ ਇਤਨਾ ਅੱਛਾ ਹੈ। ਇਹਨੂੰ ਤੰਗ ਬਹੁਤ ਕੀਤਾ ਅੱਜ ਵੈਸੇ, ਹੈ ਨਾ? ਤੂੰ ਵੀ ਸਟੈਂਡ ਹੀ ਲੈ, ਮਤਲਬ ਸਾਰਾ ਪੋਚਾ ਲਾਤਾ ਇਹ ਉੱਥੇ BLS ਵਾਲਿਆਂ ਦੇ ਆਫਿਸ 'ਚ। ਪੋਚਾ
ਹਾਸਾ ਨਹੀਂ ਕੰਟਰੋਲ ਹੋ ਰਿਹਾ ਸੀ। ਉਹ ਇੱਕ ਉਹਨਾਂ ਦਾ ਸਟਾਫ ਮੈਂਬਰ ਆ ਕੇ ਲੇਡੀ ਵਿਚਾਰੀ ਉਹ ਬਹੁਤ ਮਿਹਨਤਾਂ ਕਰਕੇ ਗਈ, ਕਹਿੰਦੀ ਗੰਦਾ ਵਾਟ ਕੱਢ ਲੇਕਿਨ ਨਹੀਂ। We laughed at the school for the half period. One girl threw the white net. Burger bache. Can you buy a Tesla? Bache nahi, mainu badhiya la di Tesla. Then what do you like? Ultima, the worst company ever. Ford Mustang or Ultima? Ultima is disgusting. Mustang is okay, but it's small. And what happened? Galla? What happened to the last first car you ever had, the white one? ठीक है तू? What happened to the white car which we had before when I was 3-5 years old? That's very long back. Oh, company di car si. Meri company ne mainu ditti hoyi si. Samjhiya? Tenu yaad aa rahi? I remember the car, but I don't remember if you. Yaar shawarma aa gaya, shawarma. That is very delicious. ਕੋਈ ਡਾਊਟ ਨਹੀਂ ਹੈਗਾ। Did you see my without selling? ਤੁਸੀਂ ਬਲਾਈਂਡਲੀ ਟਰਸਟ ਕਰ ਸਕਦੇ ਹੋ ਇੱਥੋਂ ਦੇ ਟੇਸਟ ਪਰ ਦੁਬਈ। Okay. Give me your honest review on shawarma. 9.5 out of 10. 9.5. This means you like it. ਆਪੂਨੇ 9.5 ਦਿੱਤਾ ਵੀ ਰੇਟਿੰਗ ਇਹਨੂੰ। ਮੈਂ 10 out of 10। ਕਿਉਂ? ਬਹੁਤ ਸਵਾਦ ਆ, ਉੱਧਰ ਨਹੀਂ ਮਿਲਦਾ ਜਿੱਧਰ ਅਸੀਂ ਰਹਿੰਦੇ ਹਾਂ। ਮੈਂ ਤਾਂ ਸਲੀਮ ਤੋਂ, ਸਲੀਮ ਇੱਧਰ ਰਹਿੰਦਾ ਹੁੰਦਾ ਸੀਗਾ, ਉਦੋਂ ਉਹ ਖਵਾਉਂਦਾ ਹੁੰਦਾ ਸੀ ਜਦੋਂ ਮੈਂ ਉਹਨੂੰ ਮਿਲਣ ਆਉਂਦਾ ਸੀ। ਉਹ ਟੇਸਟ ਅੱਜ ਵੀ ਆਫਟਰ ਲੌਂਗ ਟਾਈਮ। ਕੀ ਚਲਾਉਣੀ ਆ? ਸਾਈਕਲ ਚਲਾਉਣੀ ਆ ਇਹਨੇ। ਆਹੋ ਤੇਰੇ ਲੋ ਵੀ ਮਿੱਤਰੋ, ਖਾਣਾ ਪਾਣੀ ਖਾ ਕੇ ਸ਼ਵਰਮਾ ਮੈਂ 2 ਖਾਧੇ ਆ ਅਤੇ ਇੱਧਰ ਵੀ 2 ਹੀ ਖਾਧੇ ਆ, ਜਵਾਕ ਕਾਫੀਆ ਨੇ 1 ਖਾਧਾ। ਅਸੀਂ ਆਏ ਪੂਰੇ ਫੁੱਲ ਟਾਇਰਡ ਅਤੇ ਉੱਥੋਂ ਤੁਰ ਪਏ ਆਪਾਂ ਘਰ ਜਾਣ ਨੂੰ, ਲੱਗ ਰਿਹਾ ਅੱਧਾ ਘੰਟਾ ਆਉਂਦਾ ਪਏ ਹਾਂ। ਔਰ ਇਨਫੋਰਮੇਸ਼ਨ ਤੁਹਾਨੂੰ ਮੈਂ ਜਦੋਂ ਗੱਡੀ ਖੜਾਤੀ ਆਪਾਂ ਪਾਰਕਿੰਗ ਦੇ ਵਿੱਚ, ਉਦੋਂ ਦੇ ਦਾਂਗੇ BLS ਦੇ ਵਿੱਚ ਕੀ ਡਾਕੂਮੈਂਟ ਰਿਕੁਆਇਰਡ ਨੇ ਬੱਚਿਆਂ ਦੇ ਪਾਸਪੋਰਟ ਰੀਨਿਊ ਕਰਨ ਦੇ, ਠੀਕ ਹੈ ਜੀ। ਲੇਕਿਨ ਇੱਥੇ ਪ੍ਰੋਸੈਸ ਬਹੁਤ ਵਧੀਆ ਵਾ, ਇੰਨਾ ਜ਼ਿਆਦਾ ਟਾਈਮ ਮੈਂ ਕਹਿੰਦਾ ਜ਼ਿਆਦਾ ਤੋਂ ਜ਼ਿਆਦਾ 20 ਮਿੰਟ ਲੱਗਿਆ ਬਸ ਸਾਰੇ ਪ੍ਰੋਸੈਸ ਨੂੰ। ਉਹ ਪ੍ਰੋਸੈਸ ਡਾਕੂਮੈਂਟ ਵਗੈਰਾ ਸਾਈਨ ਵਗੈਰਾ ਸਾਰੇ ਕਰਕੇ ਜਿਹੜੀ ਸਬਮਿਟ ਕਰਕੇ ਬਾਹਰ ਆ ਗਿਆ ਪੈਸੇ ਕਟਵਾ ਕੇ। ਅਤੇ ਟੋਟਲ ਦੋਨਾਂ ਬੱਚਿਆਂ ਦਾ ਕਿੰਨੇ ਕੋਸਟ ਆਈ ਆ ਸਾਰਾ ਕੁਛ ਦੱਸਦਾ ਮੈਂ। ਗੱਡੀ ਖੜਾਉਣਾ ਥੋੜ੍ਹਾ ਆਪਣੇ ਘਰ ਆ ਕੇ ਪਾਰਕਿੰਗ ਦੇ ਵਿੱਚ, ਉਦੋਂ ਤੁਹਾਨੂੰ ਦੱਸਦਾ ਮੈਂ, ਠੀਕ ਆ। ਜਾਥੀਆਂ ਬਾਹਰਲਾ ਮਾਹੌਲ ਦੇਖ ਲਓ ਤੁਸੀਂ। ਲਓ ਵੀ ਮਿੱਤਰੋ, ਕਦੇ ਕਦੇ ਤਾਂ ਇੱਦਾਂ ਲੱਗਦਾ ਵੀ ਸਾਲਾ ਵਿਆਹ ਕਿਉਂ ਕਰਾਇਆ।
ਜੇ ਵਿਆਹ ਕਰਵਾ ਲਿਆ ਸੀ ਕੀ ਲੋੜ ਸੀ ਇਹਨਾਂ ਦੀ ਇੰਨਾ ਤੰਗ ਇੱਕ ਇੱਧਰਲੇ ਮੋਢੇ 'ਤੇ ਬੈਗ ਆ ਇੱਕ ਇੱਧਰਲੇ 'ਤੇ ਇੱਕ ਹੱਥ 'ਤੇ ਚੱਕਿਆ ਸਮਾਨ ਹੈਂ ਜ਼ਾਕੀਆ ਦੀ ਮਾਂ ਦੀ ਗੋਦੀ ਇਹ ਮੇਰੇ ਨਾਲ ਸਾਰਾ ਦਿਨ ਪਾਸਪੋਰਟ ਇਹਨਾਂ ਦਾ ਡਾਕੂਮੈਂਟ ਇਹਨਾਂ ਦਾ ਸਵੇਰ ਦਾ ਨਿਕਲਿਆ ਹੋਇਆ ਤਾਂ ਹੁਣ ਬੜਿਆ ਘਰੇ 5:30 ਹੁੰਦੇ ਆ ਇਹਨਾਂ ਨੂੰ ਅੱਗੇ ਪਿੱਛੇ ਹਾਂ ਬੇਟਾ ਇੱਧਰ ਆ ਜਾਓ ਇੱਧਰ ਬਹਿ ਜਾਓ ਪਾਣੀ ਪੀਣਾ ਕੌਫੀ ਪੀਣੀ ਚੋਕਲੇਟ ਖਾਣਾ ਚਲੋ ਖੋਲੋ ਓਕੇ ਓਕੇ ਅਤੇ ਇਹਨਾਂ ਨੂੰ ਕੁਛ ਬੋਲੋ ਸਾਲੇ ਸੁਣਦੇ ਨਹੀਂ ਚਲੋ ਕੋਈ ਗੱਲ ਨਹੀਂ ਇਹ ਲਾਈਫ ਆ ਆਪਦੀ ਆਪਦੀ ਜੇ ਗੱਲ ਪਈ ਆ ਤਾਂ ਫਿਰ ਉਹਨਾਂ ਝੱਲਣੀ ਵੀ ਪੈਣੀ ਆ ਘਰ ਆ ਗਏ ਹਾਂ ਹੁਣ ਉੱਪਰ ਚੱਲੇ ਹਾਂ ਆਪਦੇ ਅਪਾਰਟਮੈਂਟ 'ਚ ਉੱਪਰ ਮਿਲਦੇ ਚਲੋ ਹੈਂ ਚਾਚੂ ਦਾ ਕਦੋਂ ਦੇ ਆ ਗਏ ਸੀ ਆ ਦੇਖ ਲਓ ਬੈਗ ਕਿੱਧਰ ਸੀ ਅੱਜ ਆਪਾਂ ਬਿਜ਼ੀ ਆਪਾਂ ਕਿਹੜਾ ਵਿਹਲੇ ਹਾਂ ਤੇਰੇ ਕੋਲ ਸਾਰਾ ਦਿਨ ਬਾਹਰ ਨਿਕਲ ਗਿਆ ਮੇਰਾ ਅੱਜ ਜੋਕਾਂ ਦਾ ਸਾਰਾ ਕੰਮ ਕੁੰਮ ਕਰਾਉਂਦੇ ਤੇਰੇ 'ਤੇ ਵੀ ਆਇਆ ਕਰੂ ਮੈਨੂੰ ਟੈਨਸ਼ਨ ਨਾ ਲੈ ਤੇਰੇ 'ਤੇ ਵਾਹਲਾ ਆਇਆ ਕਰੂ ਬੜਾ ਔਖਾ ਕਰਦੇ ਉਹ ਸਲੀਮੇ ਮਾਹੌਲ ਤੁਹਾਨੂੰ ਪਤਾ ਲੱਗ ਹੀ ਗਿਆ ਹੁਣ ਅੱਜ ਦੇ ਦਿਨ ਦਾ ਹੋਪਸ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ ਇਹਦੇ ਵਿੱਚ ਆਪਾਂ ਦੱਸਿਆ ਜਵਾਕਾਂ ਦੇ ਪਾਸਪੋਰਟ ਆਪਾਂ ਰੀਨਿਊ ਕਰਵਾਏ ਨੇ ਜਿੱਥੇ ਰੀਨਿਊ ਕਰਵਾਏ ਨੇ ਉਹਦਾ ਐਡਰੈਸ ਹੈਗਾ ਸਪੈਸ਼ਲ ਬਰ ਦੁਬਈ ਬੈਂਕ ਸਟਰੀਟ ਦੇ ਉੱਤੇ ਜਾ ਕੇ ਬੈਂਕ ਰੋਡ ਦੇ ਉੱਤੇ ਉੱਥੇ ਬਿਲਡਿੰਗ ਆ ਬਿਲਡਿੰਗ ਕਿਹੜੀ ਅਲ ਜਵਾਹਰ ਬਿਲਡਿੰਗ ਦੇ ਵਿੱਚ 5ਵੇਂ ਫਲੋਰ 'ਤੇ BLS ਵਾਲਿਆਂ ਦਾ ਆਫਿਸ ਆ ਉੱਥੇ ਜਾਓ ਉੱਥੇ ਜਾ ਕੇ ਹਸਬੈਂਡ ਵਾਈਫ ਦੇ ਬੱਚਿਆਂ ਦੇ ਪੇਰੈਂਟਸ ਦੇ ਦੋਨੋਂ ਓਰੀਜਨਲ ਪਾਸਪੋਰਟ ਬੱਚਿਆਂ ਦੇ ਓਰੀਜਨਲ ਪਾਸਪੋਰਟ ਅਤੇ ਬੱਚਿਆਂ ਦੀਆਂ ਫੋਟੋਜ਼ ਪਾਸਪੋਰਟ ਸਾਈਜ਼ ਠੀਕ ਹੈ ਔਰ ਇਮੀਰੇਟਸ ID ਦੁਬਈ ਦੀਆਂ ਉਹ ਲੈ ਕੇ ਉਹਨਾਂ ਨੂੰ ਉੱਥੇ ਡਿਪੋਜ਼ਿਟ ਕਰੋ ਉਸ ਤੋਂ ਬਾਅਦ ਉਹ ਆਪਦਾ ਸਾਰਾ ਡਾਟਾ ਇਨ ਕਰਦੇ ਨੇ ਇਨ ਕਰਨ ਤੋਂ ਬਾਅਦ ਫਿਰ ਉਹ ਸਾਈਨ ਕਰਵਾਉਂਦੇ ਨੇ ਬੱਚਿਆਂ ਦੇ ਪੇਰੈਂਟਸ ਮਦਰ ਫਾਦਰ ਉਹ ਸਾਰਾ ਕੁਛ ਹੋਣ ਤੋਂ ਬਾਅਦ ਫਿਰ ਇੱਕ ਬੱਚੇ ਦੀ ਫੀਸ ਲੱਗੀ ਆ 575 ਦਿਰਹਾਮ 575 ਦਿਰਹਾਮ ਬੱਚੇ ਦੀ ਫੀਸ ਲੱਗੀ ਆ ਇੱਕ ਦੀ ਟੋਟਲ ਮਿਲਾ ਕੇ ਹੋ ਗਿਆ 1100 ਰੁਪਈਆ ਹੈ ਨਾ ਦਿਰਹਾਮ ਬਸ ਇੰਨਾ ਪ੍ਰੋਸੀਜਰ ਸੀ ਦੈਨ ਉਹਨਾਂ ਨੇ ਟਾਈਮ ਦਿੱਤਾ ਵੀ ਵਿਦਇਨ 10 ਡੇਜ਼ ਪਾਸਪੋਰਟ ਤੁਸੀਂ ਰਿਸੀਵ ਕਰ ਲਓਗੇ ਸਾਨੂੰ ਪਤਾ ਉਹ ਵਿਦਇਨ 3 ਜਾਂ 4 ਦਿਨ ਦੇ ਵਿੱਚ ਆ ਜਾਣਾ ਵਾ ਕਿਉਂਕਿ ਥੋੜ੍ਹੇ ਦਿਨ ਪਹਿਲਾਂ ਬੱਚਿਆਂ ਦੀ ਮਾਂ ਨੇ ਰੀਨਿਊ ਕਰਵਾਇਆ ਸੀ ਅਤੇ 3-4 ਦਿਨ ਵਿੱਚ ਆ ਗਿਆ ਸੀ ਸਰਵਿਸ ਇੱਥੇ ਵਧੀਆ ਵਾ ਫਾਸਟ ਵੀ ਆ ਵਧੀਆ ਵੀ ਆ ਔਰ ਸਾਰੇ ਪ੍ਰੋਸੈਸ ਨੂੰ ਟਾਈਮ ਲੱਗਿਆ 15-20 ਮਿੰਟ ਡਾਟਾ ਇਨ ਕਰਨ ਨੂੰ ਪ੍ਰੋਸੀਜਰ ਨੂੰ ਅਤੇ ਲੇਕਿਨ ਸਾਨੂੰ ਉੱਥੇ ਵੇਟਿੰਗ ਥੋੜ੍ਹਾ ਲੱਗ ਗਿਆ ਸੀਗਾ ਮੈਨੂੰ ਲੱਗਦਾ 40-45 ਮਿੰਟ ਲੱਗ ਗਏ ਸੀਗੇ ਉੱਥੇ ਵੇਟਿੰਗ ਦੇ ਵਿੱਚ ਉਹ ਨਹੀਂ ਬਾਹਰ ਲਾਈਨ ਦੇ ਵਿੱਚ ਲੱਗਿਆ ਅੱਛਾ ਵਧੀਆ ਬੈਠਣ ਦਾ ਸਿਸਟਮ ਬਣਿਆ ਅਤੇ ਇਹ ਸਾਰਾ ਅੱਜ ਨਿਜ਼ਾਮ ਸੀਗਾ ਤੁਹਾਨੂੰ ਵਧੀਆ ਲੱਗਿਆ ਹੋਊ ਥੈਂਕ ਯੂ ਸੋ ਮੱਚ ਕਮੈਂਟ ਜ਼ਰੂਰ ਕਰ ਦਿਓ ਔਰ ਆਪਣੇ ਵਲੌਗ ਪਾਏ ਹੋਏ ਨੇ ਉਹਨਾਂ ਨੂੰ ਵੀ ਪ੍ਰੋਪਰ ਤਰੀਕੇ ਨਾਲ ਪਿਆਰ ਮੁਹੱਬਤ ਦੇ ਦਿਓ ਬਾਬਾਸ